سبحان الله سبحان الله. بسم الله الرحمن الرحيم. لا أقسم بهذا البلد وأنت حل بهذا البلد. سبحان الله. لا أقسم بهذا وأنت حل بهذا البلد ووالد وما ولد. لقد خلقنا الإنسان أيحسب أن لن يقدر عليه أحد. يقول أهلكت مالا لبدا. أيحسب أن ألم نجعل له عينين ولسانا وشفتين وهديناه النجدين. الله فلم نجعل له عينين ولسانا وشفتين وهديناه النجدين. فلا اقتحم العقبة. سبحان الله ما شاء الله. ألم نجعل له عينين ولسانا وشفتين وهديناه آمنت بالله صدق الله العلي العظيم. بسم الله الرحمن الرحيم. والصلاة والسلام على أشرف المرسلين أما بعد. أعوذ بالله من الشيطان الرجيم. بسم الله الرحمن الرحيم. أحب إليه مما سواه ما صدق الله العظيم. معزز خواتین علماء اکرام حاضرین اکرام، اللہ تعالیٰ کا شکر ہے کہ جس کی توفیق نال اسی سارے محبت رسول واسطے اکٹھے ہو گئے. اج میرا خیال ہے محبت رسول اللہ دا موضوع ٹھیک ہے. سبحان اللہ. چونکہ میں حدیث پاک کا متفق علیہ حدیث ہے، یہ کچھ حصہ میں تلاوت کیتا کہ حب الیہ مما سواہما، کہ اس حدیث دے وچ
محبت الہی اور محبت رسول صلی اللہ علیہ وسلم ایک فرمایا گیا علیحدہ نہیں کہ اللہ تعالیٰ کی محبت ہور طرح نال ہوئے گی اور نبی پاک صلی اللہ علیہ وسلم کی محبت وکری آئے گی بلکہ حدیث کے وچ اس محبت نو ایک فرما دیتا ہے اور انج کدی ہویا بھی نہیں کہ ایک تسلیہ دے سیگے دے وچ خالق تے مخلوق نو اکٹھا کر دیتا ہے یعنی ہویا ہی نہیں کدی آج تک اس رسول پاک صلی اللہ علیہ وسلم بھی شان ہے یعنی ثابت ہویا کہ محبت رسول ہی محبت خدا ہے محبت رسول ہی محبت خدا ہے کوئی الگ کر کے شوق بھی پورا کرنا چاہیے تو کر لے وہ کجل ہوتا رہے گا لیکن انہوں محبت نہیں لگ سکتی کہ محبت رسول کا نام ہی محبت خدا ہے لہذا کوئی بھی عمل محبت رسول دے وچ ہوئے گا وہ دا درجہ عبادت الہی اور اطاعت الہی سمجھا جائے امام بخاری رحمۃ اللہ علیہ نے بخاری دے وچ باب بنیا ہے کہ جڑی محبت رسول ہے حب رسول اے ایمان ہے اور امام مسلم فرماتے ہیں کہ سرکار نے فرمایا کہ جتنی دیر تک اپنے ماں باپ اولاد ہر تعلق نالوں ود کے نبی پاک صلی اللہ علیہ وسلم نال زیادہ محبت نہیں فرمایا بہت زیادہ نہیں فرمایا بہت ہی زیادہ سبحان اللہ شدت ہی محبت جتنی دیر تک نہیں ہوئے گی اتنی دیر تک وہ مومن نہیں ہو سکتا سبحان اللہ جتنی چاہے محبت نہیں شدت ہی محبت وہ ایمان بھی نہیں اور وہ مومن کہلانا بھی حقدار نہیں آج محبت کی گل نہیں کرنی چاہوں گا کہ انسانوں سے تو واجب ہے یہ مسلمانوں سے محبت چڑی ہے لیکن اللہ تعالیٰ نے سرکار کی محبت پہاڑوں اتنے درختوں اتنے پتھروں اتنے پہاڑیاں اتنے ٹہنیاں اتنے نباتات جمادات جنات فرشتے آسمانوں تو زمین دے وچ تک جو کچھ بھی ہے اللہ نے دو چیزاں انہاں تے واجب کر دیتیاں نے ایک اللہ تعالیٰ نے اپنی تسبیح کرنا لازم کیتا ہے واجب کیتا ہے تے دوسرا نبی پاک علیہ السلام دی تعظیم اور محبت نو واجب کیتا ہے ہر چیز تو ہر چیز آپ دی تسبیح کرتی ہے تہانوں پتھراں دی تسبیح کرنی سمجھ نہیں آ سکتی کیا نہیں کہ سکتی تو جنہ لوکاں نو پتھراں دے ذکر کرنا سمجھ نہیں آ سکدا انہاں نو پتھراں دی تعظیم اور محبت کس طرح سمجھ آئے گا نہیں سمجھ سکتے نا تے لیکن اسی ہن آغاز کرنے ہاں کہ اور ایہی متفق علیہ حدیث ہے بخاری شریف حضرت انس رضی اللہ تعالیٰ عنہ جو روایت ہے آپ فرماندے نے میں نبی پاک صلی اللہ علیہ وسلم نال خادم سن آتا کہ میں آپ دے نال لکھ لیا سبحان اللہ میں نبی پاک علیہ السلام دے نال مدینہ شریف چوں نکلیا خیبر دی طرف تے جس لئے مدینہ شریف چوں آیا نا باہر تھوڑا جا ایک پہاڑ نظر آیا سرکار نے اشارہ فرمایا کہ انس ہذا جبل یہ پہاڑ دیکھا ہے آپ نے یہ کون ہے پہاڑ پتہ ہے آپ کو پتہ تو تھا دیکھتے بھی تھے یہ دیکھیے اشارہ فرمایا کہ دیکھیں یہ پہاڑ جو ہے ہذا جبل یحبنا ونحبه یہ جو پہاڑ ہے نا انس یہ اشارہ فرما کے یہ ہم سے محبت کرتا ہے ہم اس سے محبت سبحان اللہ کیا بات اگر کوئی شخص یہ گل کرے کہ پتھرا وچ محبت کس طرح کتھوں آ گئی ہے پتھر کس طرح محبت کرتے ہیں جس بندے نے اس گل کا انکار کر دیتا نا انہیں حضور علیہ السلام کے فرمان کا انکار کر دیتا اور دائرہ اسلام چ ہی نہیں رہ سکتا اسلام نال تعلق ہی نہیں رہ سکتا کیونکہ انہیں آپ کے فرمان کا انکار کر دیا ہاں جی ٹرانسپورٹر بھی آئے نا اسلام
ਹੁਣ ਤੁਸੀਂ ਦੇਖੋ ਕਿ ਜਿਹੜਾ ਉਹ ਪਹਾੜ ਸੀ ਇੱਕ ਦਫਾ ਇਸੇ ਪਾਸ ਚੱਲਿਆ ਕਿ ਸਰਕਾਰ ਉਹਦੇ 'ਤੇ ਖੜੇ ਸੀ ਜਿਸ ਵਕਤ ਖੜੇ ਹੋਏ ਤੇ ਉਹਨੇ ਨੱਚਣਾ ਸ਼ੁਰੂ ਕਰ ਦਿੱਤਾ ਰਕਸ ਕਰਨਾ ਸ਼ੁਰੂ ਕੀਤਾ ਪਹਾੜ ਨੇ ਤੇ ਸਰਕਾਰ ਨੇ ਆਪਣਾ ਕਦਮ ਮਾਰ ਕੇ ਨਾ ਉੱਤੇ ਫਰਮਾਇਆ ਰੁੱਕ ਤੈਨੂੰ ਨਹੀਂ ਪਤਾ ਚੱਲਦਾ ਤੇਰੇ 'ਤੇ ਅੱਲਾਹ ਦਾ ਇੱਕ ਨਬੀ ਖੜਾ ਹੈ ਇੱਕ ਸਦੀਕ ਖੜਾ ਹੈ ਦੋ ਸ਼ਹੀਦ ਖੜੇ ਸ਼ਹੀਦ ਹੋਏ ਹੀ ਨਹੀਂ ਸਨ ਜਿਨ੍ਹਾਂ ਵੱਲੋਂ ਆਪ ਨੇ ਇਹਦਾ ਮਤਲਬ ਅੱਲਾਹ ਦੇ ਨਬੀ ਨੂੰ ਹਰ ਖਬਰ ਪਹਾੜ ਬਹਰਹਾਲ ਸਰਕਾਰ ਫਰਮਾ ਰਹੇ ਨੇ ਕਿ ਉਹ ਹਮਸੇ ਮੁਹੱਬਤ ਕਰਤਾ ਹੈ ਹਮ ਇਸਸੇ ਮੁਹੱਬਤ ਫਿਰ ਨਬੀ ਪਾਕ ਅਲੈਹ ਸਲਾਮ ਦਾ ਜਿੱਥੇ ਘਰ ਸੀ ਨਾ ਮੱਕੇ ਵਿੱਚ ਇਹ ਤਿਰਮਿਜ਼ੀ ਦੀ ਹਦੀਸ ਪਾਕ ਹੈ ਸਿਆਸਤਾਂ ਦੀ ਕੋਈ ਕਹਾਣੀ ਨਹੀਂ ਕੋਈ ਬਾਹਰੋਂ ਫੜੀ ਹੈ ਔਰ ਹਜ਼ਰਤ ਜਾਬਰ ਬਿਨ ਸੁਮਰਾ ਰਾਵੀ ਨੇ ਫਰਮਾਉਂਦੇ ਨੇ ਕਿ ਸਰਕਾਰ ਦਾ ਜਿੱਥੇ ਘਰ ਸੀ ਨਾ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਦਾ ਉਸ ਘਰ ਦੀ ਗਲੀ ਦੇ ਕੋਨੇ 'ਚ ਨਾ ਇੱਕ ਪੱਥਰ ਹੁੰਦਾ ਸੀ ਪਿਆ ਅਤੇ ਨਬੀ ਪਾਕ ਅਲੈਹਿ ਸਲਾਮ ਜਦੋਂ ਆਉਂਦੇ ਸਨ ਜਦੋਂ ਜਾਂਦੇ ਸਨ ਉਹ ਪੱਥਰ ਦਰੂਦ ਸਲਾਮ ਪੜ੍ਹਦਾ ਸੀ ਇਸ ਦੇ ਲਫ਼ਜ਼ ਦੇ ਇੰਨਾ ਬਿਮੱਕਤ ਹਾਜ਼ਰ ਕਾਨਾ ਯੁਸੱਲਿਮੁ ਅਲੈਹਿ ਲਯਾਲੀਆ ਬੁਇਸਤੂ ਇੰਨੀ ਲਾਅਰਿਫੁ ਅੱਲਾਹ ਸਰਕਾਰ ਫਰਮਾਉਂਦੇ ਉਹ ਜੋ ਪੱਥਰ ਹੈ ਨਾ ਦਰੂਦ ਪੜ੍ਹਨੇ ਵਾਲਾ ਮੈਂ ਉਸਕੋ ਪਹਿਚਾਨਤਾ ਹੂੰ ਅਤੇ ਦਰੂਦ ਕਦੋਂ ਪੜ੍ਹਦਾ ਸੀ ਹਲੀ ਆਪਨੇ ਨਬੀ ਹੋਣ ਦਾ ਐਲਾਨ ਨਹੀਂ ਫਰਮਾਇਆ ਇਹਦਾ ਮਤਲਬ ਇੰਨੀ ਪਹਿਚਾਣ ਪੱਥਰਾਂ ਨੂੰ ਵੀ ਐਲਾਨ ਕਰਨ ਤੋਂ ਪਹਿਲੇ ਆਇਆ ਸੀ ਪਹਿਚਾਣ ਵੀ ਆਇਆ ਸੀ ਅਤੇ ਮੁਹੱਬਤ ਵੀ ਆਇਆ ਸੀ ਅਤੇ ਸਰਕਾਰ ਉਹਨੂੰ ਭੁੱਲੇ ਨਹੀਂ ਹਾਲਾਂ ਲੱਖਾਂ ਪੱਥਰ ਸਨ ਹਜ਼ਾਰਾਂ ਪੱਥਰ ਸਨ ਲੇਕਿਨ ਜਿਹੜਾ ਦਰੂਦ ਪੜ੍ਹਨ ਵਾਲਾ ਪੱਥਰ ਸੀ ਉਹਨੂੰ ਜ਼ੁਬਾਨ ਕਿਹਨੇ ਦੇ ਦਿੱਤੀ ਪੱਥਰ ਨੂੰ ਦਰੂਦ ਪੜ੍ਹਨ ਵਾਸਤੇ ਲੇਕਿਨ ਸਰਕਾਰ ਉਹਨੂੰ ਪਹਿਚਾਣ 'ਚ ਰੱਖ ਲੈਂਦੇ ਨੇ ਅਤੇ ਗੱਲ ਇਹ ਹੈ ਕਦੀ ਉਹ ਵਕਤ ਆਏਗਾ ਸਾਡੇ 'ਤੇ ਕਿ ਸਰਕਾਰ ਫਰਮਾਨਗੇ ਕਿ ਮੈਂ ਇਨਕੋ ਪਹਿਚਾਨਤਾ ਸਾਡੇ 'ਤੇ ਵੀ ਉਹ ਵਕਤ ਆਏਗਾ ਜਿਹਨੇ ਸਾਰੀ ਉਮਰ ਦਰੂਦ ਪੜ੍ਹਨੇ ਆ ਵਕਤ ਗੁਜ਼ਾਰਿਆ ਹਜ਼ੂਰ ਦੀ ਬਾਰਗਾਹ 'ਚ ਅਤੇ ਜੇ ਮੇਰੇ ਆਕਾ ਪੱਥਰ ਨੂੰ ਨਹੀਂ ਭੁੱਲਦੇ ਉਹ ਸਭ ਨੇ ਰੰਗ ਨੂੰ ਕਿਹਨੇ ਭੁੱਲਣਗੇ ਦਰੂਦ ਸਲਾਮ ਆਪ ਦੀ ਬਾਰਗਾਹ 'ਚ ਗਾਹੇ ਬਗਾਹੇ ਜਿਸ ਤਰ੍ਹਾਂ ਪੇਸ਼ ਕਰਨਾ ਕਰਦੇ ਨੇ ਅਤੇ ਹੁਣ ਤੁਸੀਂ ਦੇਖੋ ਨਾ ਜਦੋਂ ਇਹ ਕਬਰ ਦੇ ਵਿੱਚ ਪਹਿਲੀ ਰਾਤ ਆਉਣੀ ਆ ਸਾਰਿਆਂ ਨੇ ਚਲੇ ਜਾਣਾ ਔਰ ਦੁਨੀਆਂ ਦੇ ਜਿਹੜੇ ਰੰਗ ਨੇ ਬੰਦਾ ਮੇਲੇ 'ਚ ਨਹੀਂ ਖੋ ਜਾਂਦਾ ਇਸ ਤਰ੍ਹਾਂ ਹਿਸਾਬ ਕਿਤਾਬ ਹੈ ਮੇਲੇ 'ਚ ਵੀ ਬੰਦਾ ਭੁੱਲਿਆ ਹੁੰਦਾ ਜਾ ਕੇ ਨਾ ਇਹ ਦੁਨੀਆਂ ਵੀ ਇੱਕ ਮੇਲਾ ਹੈ ਅਤੇ ਉਮਰ ਕਿੰਨੀ ਚੱਲ ਰਹੀ ਹੈ ਪਤਾ ਪੰਜਾਬ 55 ਸਾਲ ਚੱਲ ਰਹੀ ਹੈ ਬਾਕੀ ਤਾਂ ਅੱਗੇ ਐਵੇਂ ਬੋਨਸ ਹੈ ਨਾ ਅਤੇ ਉਮਰ ਇੱਥੇ ਮੁੱਕ ਜਾਂਦੀ ਹੈ ਬੰਦੇ ਦੀ ਇਹਦੇ 'ਚੋਂ ਤੁਹਾਡੇ 10-15 ਸਾਲ ਤਾਂ ਖੇਲਦਿਆਂ ਲੰਘ ਜਾਂਦੇ ਨੇ ਬਾਕੀ ਕਿੰਨੇ ਬਚ ਗਏ 40 ਚੌਥੀ ਉਮਰ ਤੁਹਾਡੀ ਸੁੱਤਿਆਂ ਗੁਜ਼ਰ ਜਾਣੀ ਹੈ ਜਿਹੜੀਆਂ ਰਾਤਾਂ ਆਉਂਦੀਆਂ ਨੇ ਫਿਰ ਬਾਕੀ ਕਿੰਨੇ ਬਚੇ 20 ਜਿਹੜੇ ਨੇ ਤੁਸੀਂ ਕਮਾਉਣ ਵਿੱਚ ਖਾਣ ਵਿੱਚ ਪਕਾਉਣ ਵਿੱਚ ਲਾਉਣ ਵਿੱਚ ਅੱਲਾਹ ਕਹਿੰਦਾ ਮੈਂ ਜ਼ਿੰਦਗੀ ਤੁਹਾਨੂੰ ਅਮਾਨਤ ਦਿੱਤੀ ਹੈ ਅਤੇ ਤੁਹਾਨੂੰ ਆਪਣੇ ਵੀ ਮੈਂ ਬਣਾਇਆ ਮੇਰੇ ਵਾਸਤੇ ਕੀ ਕੀਤਾ ਅਤੇ ਹੁਣ ਉਹ ਬੰਦਾ ਇਕੱਲਾ ਸੋਚੇ ਕਿ ਮੈਂ ਆਪਣੇ ਮਾਲਕ ਵਾਸਤੇ ਕਿੰਨਾ ਵਕਤ ਜਿਹੜਾ ਪੇਸ਼ ਕੀਤਾ ਅਤੇ ਜਦੋਂ ਕਬਰ 'ਚ ਉਹਨੂੰ ਪੁੱਛਣਾ ਸਵਾਲ ਸਰਕਾਰ ਦਾ ਕਿ ਦੱਸ ਬਈ ਇਹਨਾਂ ਨੂੰ ਪਹਿਚਾਣਨਾ ਪਹਿਲੀ ਰਾਤੀ ਮਈਤ ਨੂੰ ਉਠਾ ਤਾ ਜਾਏਗਾ ਅਤੇ ਉਹ ਫਰਿਸ਼ਤਿਆਂ ਨੂੰ ਬਿਠਾ ਦੇਣਾ ਮਈਤ ਨੂੰ ਫਿਰ ਉਹ ਮਈਤ ਕੀ ਰਹਿਣੀ ਹੈ ਜਿਹਨੂੰ ਉੱਠ ਕੇ ਜਵਾਬ ਦੇਣਾ ਮਈਤ ਤਾਂ ਨਾ ਰਹੀ ਨਾ ਫਿਰ ਮਈਤ ਤਾਂ ਹੁੰਦੀ ਰੂਹ ਤੋਂ ਬਗੈਰ ਅਤੇ ਰੂਹ ਆ ਗਈ ਵਿੱਚ ਅਤੇ ਬੰਦਾ ਉੱਠ ਕੇ ਬਹਿ ਗਿਆ ਅਤੇ ਪੁੱਛਿਆ ਜਾਂਦਾ ਦੱਸ ਵੀ ਇਹਨਾਂ ਨੂੰ ਪਹਿਚਾਣਨਾ ਤੂੰ ਅਤੇ ਫਿਰ ਕਿਆ ਮਜ਼ਾ ਹੋਏਗਾ ਜੇ ਹਜ਼ੂਰ ਦੀ ਬਾਰਗਾਹ ਦਰੂਦ ਪੜ੍ਹਨ ਨਾਲ ਆਇਆ ਤਾਂ ਸਰਕਾਰ ਫਰਮਾਉਣਗੇ ਫਰਿਸ਼ਤੋ ਇਸਕੋ ਨਾ ਪੁੱਛੋ ਮੈਂ ਬਤਾਤਾ ਹੂੰ ਯੇ ਮੇਰਾ ਗੁਲਾਮ ਹੈ ਜੋ ਕਭੀ ਕਭਾਰ ਦਰੂਦ ਪੜ੍ਹਦਾ ਥਾ ਮੁਹੰਮਦ Allah
ਮੈਨੂੰ ਖਾਸਾ ਇਸ ਗੱਲ ਦਾ ਅੰਦਰ ਪਿਆ ਕਿ ਸਰਕਾਰ ਨੇ ਫਰਮਾਇਆ ਜਦੋਂ ਅਜ਼ਾਨ ਹੋਵੇ ਤਾਂ ਖਾਮੋਸ਼ ਹੋ ਕੇ ਸੁਣੋ ਅਤੇ ਮਸਲਾ ਦੱਸਿਆ ਜਾਂਦਾ ਹੈ ਕਿ ਇੱਕ ਦਫ਼ਾ ਸੁਣੀ ਜਾਏ ਬਾਕੀ ਹੁੰਦੀ ਹੈ ਨਾ ਅਤੇ ਮੈਂ ਅੱਗੇ ਇੱਕ ਦਾ ਜਵਾਬ ਅਜ਼ਾਨ ਦਾ ਦਿੱਤਾ ਹੁਣ ਦੂਸਰੀ ਦਾ ਵੀ ਦਿੱਤਾ ਕਿਉਂਕਿ ਸਰਕਾਰ ਨੇ ਫਰਮਾਇਆ ਖਾਮੋਸ਼ ਹੋ ਜਾਓ ਸੁਣੋ ਅਤੇ ਮਸਲਾ ਇਹ ਦੱਸਦੇ ਨੇ ਕਿ ਇੱਕ ਅਜ਼ਾਨ ਸੁਣ ਲਈ ਬਸ ਠੀਕ ਹੈ ਬਾਕੀਆਂ ਦੀ ਲੋੜ ਨਹੀਂ ਪਰ ਅਸੀਂ ਸਿਹਾਬਾ ਕਰਾਮ ਨੂੰ ਸਮਝਿਆ ਹੀ ਨਹੀਂ ਕਿ ਕੌਣ ਲੋਕ ਸਨ ਸਜ਼ੂਰ ਦੇ ਸਿਹਾਬੀ ਕੌਣ ਲੋਕ ਮਸਜਿਦ ਨਬੀ ਦੇ ਨਾਲ ਘਰ ਅਤੇ ਕਮੀਜ਼ ਪਾਉਣ ਲੱਗੇ ਉਹਨਾਂ ਨੇ ਪਜਾਮਾ ਬਹਿਨ ਲਿਆ ਜਾਂ ਸ਼ਲਵਾਰ ਜੋ ਵੀ ਹੈ ਅਸੀਂ ਤਹਿਮਤ ਬੰਨ ਲਿਆ ਅਤੇ ਕਮੀਜ਼ ਪਾਉਣ ਲੱਗੇ ਅਤੇ ਇੱਕ ਬਾਂਹ ਦਾਖਲ ਕੀਤੀ ਬਾਜ਼ੂ ਦੇ ਵਿੱਚ ਕਮੀਜ਼ ਦੇ ਵਿੱਚ ਅਤੇ ਮਸਜਿਦ ਨਬੀ 'ਚੋਂ ਛੋਟੀ ਜਿਹੀ ਮਸਜਿਦ ਸੀ ਡੇਢ ਦੋ ਤਿੰਨ ਮਰਲੇ ਅਤੇ ਸਰਕਾਰ ਦੀ ਆਵਾਜ਼ ਆਈ ਥੱਲੇ ਪੈ ਜਾ ਉਹ ਸਿਹਾਬੀ ਜਿਹੜਾ ਆਪਣੇ ਘਰ ਕਮੀਜ਼ ਉਹਨੇ ਕੱਢ ਕੇ ਬਾਅਦ ਛੇਤੀ ਨਾਲ ਬਹਿ ਗਿਆ ਕਮੀਜ਼ ਛੱਡ ਦਿੱਤੀ ਪਹਿਲੇ ਛੇਤੀ ਨਾਲ ਬੈਠ ਗਿਆ ਕਮੀਜ਼ ਛੱਡ ਦਿੱਤੀ ਅਤੇ ਬੀਵੀ ਉਹਨਾਂ ਦੀ ਕਹਿੰਦੀ ਕਿ ਤੁਸੀਂ ਕੀ ਗੱਲ ਕਮੀਜ਼ ਛੱਡ ਦਿੱਤੀ ਕਹਿੰਦੇ ਸੁਣਿਆ ਨੀ ਸਰਕਾਰ ਨੇ ਫਰਮਾਇਆ ਬਹਿ ਜਾ ਉਹ ਹੱਸ ਕੇ ਕਹਿੰਦੀ ਉਹ ਤੇ ਮਸਜਿਦ 'ਚ ਕਿਸੇ ਨੂੰ ਗਿਆ ਬਹਿ ਜਾ ਤੁਹਾਨੂੰ ਤਾਂ ਕਿਹਾ ਹੀ ਨਹੀਂ ਉਹ ਮਸਜਿਦ 'ਚ ਗਿਆ ਕਹਿੰਦੇ ਇਸ ਗੱਲ ਨਾਲ ਨੀ ਸਰਕਾਰ ਨੇ ਫਰਮਾਇਆ ਨਾ ਬਹਿ ਜਾ ਸਰਕਾਰ ਨੇ ਦੇਖੋ ਨਾ ਪੱਥਰ ਦਰਖਤ ਜੋ ਸਲਾਮ ਪੇਸ਼ ਕਰ ਰਹੇ ਨੇ ਮੁਹੱਬਤ ਕਰ ਰਹੇ ਨੇ ਅਸੀਂ ਤੇ ਇਹਨਾਂ ਨਾਲ ਵੀ ਗਏ ਗੁਜਰੇ ਹੋਏ ਨਾ ਕਿ ਅਸੀਂ ਅਗਰ ਸਰਕਾਰ ਨੂੰ ਯਾਦ ਨਾ ਰੱਖਿਆ ਦੁਨੀਆਵੀ ਕੰਮਾਂ ਵਿੱਚ ਭੁਲਾ ਦਿੱਤਾ ਕਿਉਂਕਿ ਉਹ ਸਹਾਰਾ ਇੱਥੇ ਵੀ ਉਹ ਨੇ ਤੇ ਅੱਗੇ ਵੀ ਆਪਦੇ ਸਹਾਰਾ ਦੋਸਤੋ ਹਜ਼ਰਤ ਯਾਲਾ ਬਿਨ ਮੁਰਰਾ ਉਹਨਾਂ ਤੋਂ ਰਵਾਇਤ ਹੈ ਹਦੀਸ ਹੈ ਕਿ ਸਰਕਾਰ ਸਫ਼ਰ ਵਿੱਚ ਸਨ ਅਤੇ ਸੌਂ ਗਏ ਸੁੱਤੇ ਸਨ ਅਤੇ ਕਿਸੇ ਆਪ ਹੀ ਜਾਗ ਰਹੇ ਹੁਣ ਦੇਖਿਆ ਦਰਖਤ ਜਿਹੜਾ ਜ਼ਮੀਨ ਚੀਰਦਾ ਆਇਆ ਅਤੇ ਸਰਕਾਰ ਦੇ ਉੱਤੇ ਆ ਕੇ ਝੁੱਕ ਗਿਆ ਝੁੱਕਣ ਤੋਂ ਬਾਅਦ ਕੁਛ ਦੇਰ ਤੋਂ ਬਾਅਦ ਫਿਰ ਖੜਾ ਆਇਆ ਫਿਰ ਜ਼ਮੀਨ ਚੀਰਦਿਆਂ ਵਾਪਸ ਚਲਾ ਆਪ ਕਿਉਂਕਿ ਜਾਗੇ ਤੋਂ ਸਿਹਾਬੀ ਕਹਿੰਦੇ ਨੇ ਯਾਰ ਸੁਣ ਲੱਲਾ ਸੱਲਾ ਸਲਮ ਬੜਾ ਹੀ ਅਜੀਬ ਆ ਹੀ ਦੇਖਿਆ ਕਿ ਦਰਖਤ ਜ਼ਮੀਨ ਚੀਰ ਦੇ ਆਇਆ ਔਰ ਚੁੱਕਿਆ ਸਲਾਮ ਕੀਤਾ ਅਤੇ ਆਪ ਮੁਸਕਰਾਉਣ ਲੱਗ ਪਏ ਫਰਮਾਉਣ ਲੱਗੇ ਹਾਂ ਮੈਨੂੰ ਪਤਾ ਹੈ ਪਰ ਉਹ ਦਰਖਤ ਨਾ ਅੱਲਾਹ ਤਾਲਾ ਕੀ ਬਾਰਗਾਹ ਮੈਂ ਦਰਖਾਸਤ ਪੇਸ਼ ਕਰ ਰਿਹਾ ਥਾ ਕਿ ਯਾ ਅੱਲਾਹ ਜੋ ਮਹਬੂਬ ਕਰੀਮ ਹੈ ਨਾ ਉਹ ਮੇਰੇ ਪਾਸ ਸੇ ਗੁਜ਼ਰ ਰਹੇ ਹੈ ਤੋ ਮੈਨੂੰ ਇਜਾਜ਼ਤ ਦੇ ਦੇ ਮੈਂ ਜਾ ਕੇ ਸਲਾਮ ਕਰਨਾ ਦਰਖਤ ਇਜਾਜ਼ਤ ਲੈ ਲੈ ਕੇ ਜਿਹਨਾਂ ਨੂੰ ਸਲਾਮ ਵਾਸਤੇ ਹਾਜ਼ਰ ਹੁੰਦੇ ਨੇ ਪੇਸ਼ੈਂਟ ਕਹਿੰਦੇ ਹੈ ਹੋਰ ਤੁਹਾਨੂੰ ਕੀ ਦੱਸੀਏ ਇੱਕ ਹਦੀਸ ਪਾਕ ਹੈ ਹਜ਼ਰਤ ਰਲਮਨ ਅਬਦੁੱਲਾ ਇਬਨ ਅਬਾਸ ਸੁਣਵਾਇਆ ਤਾਂ ਇੱਕ ਕਬੀਲਾ ਅਮਰ ਸੀ ਉਹਦੇ ਵਿੱਚੋਂ ਇੱਕ ਸ਼ਖਸ ਸੀ ਅਤੇ ਉਹ ਹਿਕਮਤ ਵੀ ਕਰਦਾ ਸੀ ਦਵਾਈਆਂ ਦਵਾਈਆਂ ਵੀ ਦਿੰਦਾ ਇਸ ਲਈ ਨਬੀ ਪਾਕ ਵੈਸਲਾਮ ਨੂੰ ਦੇਖਿਆ ਅਤੇ ਕਹਿਣ ਲੱਗਾ ਤੁਸੀਂ ਮੈਨੂੰ ਕੋਈ ਨਿਸ਼ਾਨੀ ਦੱਸੋ ਨਾ ਕਿ ਮੈਨੂੰ ਪਤਾ ਲੱਗੇ ਕਿ ਤੁਸੀਂ ਅੱਲਾਹ ਦੇ ਨਬੀ ਹੋ ਵਾਕਿਆ ਆ ਬਸ ਫਰਮਾਇਆ ਅੱਛਾ ਉਹ ਇੱਕ ਦਰਖਤਾਂ ਦਾ ਵਾਹਵਾ ਸੀ ਜੁੰਡ ਜਿਹਾ ਫਰਮਾਇਆ ਉਹ ਟਹਿਣੇ ਨੂੰ ਬੁਲਾਈਏ ਅਤੇ ਜੇ ਟਹਿਣਾ ਆ ਕੇ ਮੇਰੀ ਗਵਾਹੀ ਦੇ ਦੇ ਫਿਰ ਠੀਕ ਹੈ ਇਹ ਤਾਂ ਬੜੀ ਅਜੀਬ ਸਰਕਾਰ ਨੇ ਇੱਕ ਟਹਿਣੇ ਨੂੰ ਇਸ਼ਾਰਾ ਕੀਤਾ ਵਾਹਵਾ ਮੋਟਾ ਸੀ ਟਹਿਣਾ ਸ਼ਾਖ ਦੇ ਨਾਲ ਜਿਹੜਾ ਹੁੰਦਾ ਜਿਹੜੀ ਉਹ ਟਹਿਣੀ ਮੋਟੀ ਮੈਂ ਨੇ ਉਹ ਟੁੱਟ ਗਏ ਨਾ ਅਤੇ ਜਿਵੇਂ ਇਨਸਾਨ ਉੱਤਰ ਦੇਣਾ ਨਾ ਜੋ ਸਰਕਾਰ ਨੇ ਉਹਨੂੰ ਬੁਲਾ ਲਿਆ ਉਹ ਟੁੱਟ ਕੇ ਇੰਝ ਉਤਰੀ ਜਿਵੇਂ ਇਨਸਾਨ ਉੱਤਰਦਾ ਹਾਂਜੀ ਥੱਲੇ ਆਈ ਅਤੇ ਥੱਲੇ ਫਿਰ ਉਹ ਕਮਾਲ ਉਸ ਟਹਿਣੀ ਨੇ ਕੀਤਾ ਉਹ ਖੜੀ ਹੋ ਗਈ ਖੜੀ ਹੋ ਕੇ ਅਤੇ ਹਜ਼ੂਰ ਨੂੰ ਸਜਦਾ ਕੀਤਾ ਫਿਰ ਉਹ ਸਜਦਾ ਕਰੇ ਫਿਰ ਉੱਠੇ ਫਿਰ ਚੱਲੇ ਫਿਰ ਚੱਲੇ ਫਿਰ ਉੱਠੇ ਫਿਰ ਸਜਦੇ ਕਰੇ ਇੰਜ ਕਰਦਿਆਂ ਕਰਦਿਆਂ ਸਰਕਾਰ ਕੋਲ ਜਾ ਕੇ ਉਹ ਟਹਿਣੀ ਦਰੂਦ ਸਲਾਮ ਪੜ੍ਹ ਵੀ ਖੜੇ ਹੋ ਅਤੇ ਸਰਕਾਰ ਨੇ ਫਰਮਾਇਆ ਚੱਲ ਉੱਥੇ ਚਲੀ ਜਾ ਜਿਸ ਤੱਕ ਜਿੱਥੋਂ ਆਈ ਹੈ ਤੂੰ ਉਹ ਟਹਿਣੀ ਉਸੇ ਤਰ੍ਹਾਂ ਹੀ ਸਜਦੀ ਕਰਦੀ ਉੱਠਦੀ ਲੇਟਦੀ ਬਹਿੰਦੀ ਉਹ ਚਲੇ ਗਈ ਅਤੇ ਇਨਸਾਨ ਨੇ ਜਿਹੜੇ ਚੜ੍ਹਦੇ ਦਰਖਤ ਉੱਤੇ ਇਸ ਤਰ੍ਹਾਂ ਉਹ ਚੜ੍ਹੀ ਹੈ ਚੜ੍ਹ ਕੇ ਅਤੇ ਉੱਥੇ ਜਾ ਕੇ ਲੱਗ ਗਈ ਹੈ ਜਿੱਥੋਂ ਟੁੱਟ ਕੇ ਥੱਲੇ ਮਤਲਬ ਕਿਸ ਕਦਰ ਟਹਿਣੀਆਂ ਸਰਕਾਰ ਦੀ ਤਜ਼ੀਮ ਕਰ ਰਹੀਆਂ ਸਰਕਾਰ ਦੇ ਦੁਰਜੋ ਸਲਾਮ ਪੇਸ਼ ਕਰ ਰਹੀਆਂ ਉਹ ਟਹਿਣੀ ਨੇ ਨਮਾਜ਼ ਪੜ੍ਹੀ ਸੀ ਕੀ ਕੀਤਾ ਸੀ ਹਜ਼ੂਰ ਨੂੰ ਸਹੀ ਦੇ ਕਰ ਰਹੇ ਹੋ ਟਹਿਣੀ ਚਲੀ ਇਸੇ ਤਰ੍ਹਾਂ ਇੱਕ ਬੀਬੀ ਸੀ ਸਿਹਾਬੀਆ ਉਹ ਅਰਜ਼ ਕਰਦੀ ਯਾਰ ਰਸੂਲ ਅੱਲਾ ਇਹ ਬੜੀ ਤਵੱਜੋ ਵਾਲੀ ਗੱਲ ਹੈ ਮਸਲੇ ਤਾਂ ਬੜੇ ਹੁੰਦੇ ਰਹਿੰਦੇ ਨੇ ਲੇਕਿਨ ਕਿਉਂਕਿ ਮੈਂ ਕਿਹੜਾ ਕੋਈ ਬੜਾ ਵੱਡਾ ਮੌਲਵੀ ਹਾਂ
میں تے کر نکلے او فریدا ستیا تے میلا ویکھن جا جے کوئی ملے بخشیا تے تمی بخشیا میں مسئلے دسنی آیا کیونکہ میرا تعلق سرکار دے گھر نال ہے جڑی گل تانوں میں دساں گا نا پھر گل ٹھیک ہوئے بے شک سبحان اللہ بے شک باقی تہاڈی اپنی مرضی ہے جے دل کرے گا تے محبت کرنا نا سرکار نال جے نہ دل کیتا تے مجبوری نہیں محبت مجبوری نال نہیں ہوندی بے شک ہے نا محبت مجبوری نال نہیں ہوندی تے میں صرف سرکار دی محبت نہیں ہے کلی سمجھنا میں تانوں ایک سوال کراں کہ اللہ نال محبت کر رہے ہو سارے جی سارے کرتے ہو اللہ محبت تو مینو یہ دسو کوئی طریقہ مینو اٹھ کے دسی کہ اللہ نال محبت کس طرح کرنی ہے میں تو وہ غلام ہوا گا جی مینو کوئی تھان ٹھکانا دس دے گا اللہ ویکیا کسی نے محبت بغیر ویکھن تو کس طرح نہیں ہوئی ہے محبت جی کسی نال ہوتی ہے اک ہوتی ہے چہرے تو ہوتی ہے اللہ کی اکھ بھی کوئی نہیں چہرہ بھی کوئی نہیں تو محبت کس طرح پھر کی جائے گی خیال دے نال وہ من ہے تسی تصور کرو گے اللہ دے وہ من ہے وہ لا محدود ہے محدود تصور ہے تہاڈا تسی کس طرح پھر محبت کرو گے نہیں ہو سکتی ساری عمر کھجل ہوندے رہو گے محبت اللہ نہیں لگ سکتی پہنچ ہی نہیں سکتے تہانوں پتہ ہی نہیں ہوگا صرف نبی پاک صلی اللہ علیہ وسلم کول صحابہ کرام گئے کہ یا رسول اللہ صلی اللہ علیہ وسلم جس اللہ نے آپ کو پیدا فرمایا وہ کتنا سونا ہے جنہیں ایڈا سونا کمال دا محبوب دیتا ہے تو ساڈا جی کرتا وہ بھی محبت کریے تو آپ سن کے گل ہس گئے فرمایا بہ جاؤ جس لیے بہ گئے فرمایا بڑا جی کرتا اللہ نے محبت کرنا جی یا رسول اللہ فرمایا ویکھی مینو جاؤ تو من ہی انہوں نے 1500 سال ہوئے نے کسی نے خدا نے ویکھیا سرکار نے ویکھیا تے سرکار تانوں کی دسی ہے صحابہ کرام دا حال ہی ہوندا سی جے نبی پاک تھوک مبارک سن دے سی نا زمین تے نہیں سی جان دے ہتھاں تے لے کے چٹ لینا جے نک سن گیا نا آپ نے اینج کیتا وہ بھی اس طرح ایک ہتھاں دا وہ رکھو 2000 ہتھ نہیں ہوندا سی اس خوش نصیب نو ملنا جنوں ملنا سینے تے مل رہا چہرے تے مل رہا جے نبی پاک علیہ السلام نے وضو جدوں فرمانا وہ تے منظر کدی دستے نہیں علماء وہ وضو کا منظر کی ہوں یار 10,000 بندہ تلیاں لے کے سرکار کی کلی کے پانی پیروں کا پانی وہ چھٹا تقسیم کرتے سن تھلے ہاتھ ہوں سن زمین سے تو جا ہی نہیں سکتا پھر اتنا رش ہوں دیکھنے والوں لگتا سا جی میرے لڑ پے نے آپس لڑتے نہیں سن آپس بڑا پیار سی انہوں کا ہوا ہو گئی نہ ہو ملا فرما رہا قرآن بڑے آپس پیار والے سن جنہوں چھٹ نہیں سی نہ ملتی انہیں رش وہ پھر لبتا سی بندہ کہ جن چھٹ ملتی سی وہ ہاتھ ہی رگڑ کے اپنے چہرے سے ملتا محبت لوگ کرتے سانو تو محبت کر شرم آتی ہے اسی دعویٰ کریے کہ سرکار نال محبت کرنے یہ اس ہوا کرام سن جڑے آپ کے نال محبت کرتے سن کہ میں تھانوں عرض کرنا چاہنا کہ ایک بی بی نے کہا یا رسول اللہ میرا بچہ لکڑی دا کام کرتا ہے جی اجازت دبو تو میں اگلے جمعے تے ممبر نہ بنا کے لیا ہوں لکڑی دا تے سرکار اتے بیٹھن کرن گے نالے دنیا زیارت کر لے گی رش بڑا وہ جناب اگلے جمعے ممبر آ گیا تے سرکار اتے تے بہن لگے جا سبحان اللہ اس تو پہلے ایک ہوندا سی سکا تنا کھجور دا جنوں کہندے نے اس تو نے ہلنا نا آپ اتے نال کھلو کے نا ڈھول آ کے تے گلا کر رہے نال ڈھول آ کے رویا اینا بلکیا جس طرح اونٹنی دے بچے روندے نے نا اچھی آواز نال رویا حتیٰ کہ ممبر دے علی سرکار بیٹھے جی جیسے وہ بہت ہی چیخو پکار ہوئی لہنا سرکار نے فرمایا اگر جدو آپ نے انہوں اتر آئے ممبر دے اتر گئے تو سرکار نے اندر پہلے ہاتھ رکھا تو حدیث پاک چلتا فضم مہا ہی لے سرکار نے انہوں سینے نہ لانے سکی لڑے لکڑی دے تنے نو اور روندہ پہ آیا حضور نو بیٹھ کے رونا کہڑی چیز دس تے سرکار میرے کول چپ کر تے لنگا ہاں نہیں دبا بے شک دیکھو جی سبحان اللہ اس گل نوں میرے علی دھیان کیتا میرے کول چپ کر کے میرے اکھاں لنگ گئے سکی لکڑی دا تنا
ਤੁਸੀਂ ਤੇ ਫਿਰ ਉਮਤ ਹੀ ਹੋ ਨਾ ਗੱਲ ਕਰਨਾ ਕਨਾ ਸਵਾਲ ਇਹ ਹੈ ਉਹਨੂੰ ਅੱਖਾਂ ਕਿਵੇਂ ਦਿੱਤੀਆਂ ਰੋਣ ਵਾਸਤੇ ਉਹ ਕਦੋਂ ਦਾ ਉਹ ਸਰਕਾਰ ਨੂੰ ਦੇਖਦਾ ਸੀ ਤੇ ਸਰਕਾਰ ਫਿਰ ਮੈਂਬਰ ਨੂੰ ਥੱਲੇ ਉਤਰੇ ਛੇਤੀ ਨਾਲ ਹੱਥ ਰੱਖ ਦਿੱਤਾ ਉਹ ਇੰਜ ਚੁੱਪ ਕੀਤਾ ਜਿਵੇਂ ਬੱਚਾ ਮਾਂ ਦੀ ਗੋਦ ਚ ਲੱਗ ਕੇ ਸਿਸਕੀਆਂ ਲੈਂਦਾ ਚੁੱਪ ਕਰਦਾ ਉਸ ਤਰ੍ਹਾਂ ਉੱਚੀ ਉੱਚੀ ਰੋ ਰਿਹਾ ਸੀ ਯਾਨੀ ਇੱਥੋਂ ਤੱਕ ਕਿ ਬਾਅਦ ਸਿਆਬਾ ਨੇ ਕਿਹਾ ਜਿਸ ਤਰ੍ਹਾਂ ਸੂਣ ਵਾਲੀ ਉੱਠਣੀ ਰੋਂਦੀ ਹੈ ਨਾ ਇਸ ਤਰ੍ਹਾਂ ਉਹ ਰੋਇਆ ਉੱਚੀ ਆਵਾਜ਼ ਦੇ ਨਾਲ ਡਾਵਾਂ ਮਾਰ ਮਾਰ ਕੇ ਸਰਕਾਰ ਹੱਥ ਰੱਖ ਕੇ ਫਰਮਾਉਂਦੇ ਨੇ ਤੈਨੂੰ ਮੈਂ ਲਾ ਦੇਵਾਂ ਜਿੱਥੋਂ ਤੈਨੂੰ ਕੱਟਿਆ ਸੀ ਉੱਥੇ ਮੈਂ ਲਾਵਾਂ ਤੈਨੂੰ ਹਰਾ ਭਰਾ ਹੋ ਜਾਏਗਾ ਦੁਨੀਆਂ ਤੇਰਾ ਫਲ ਖਾਏਗੀ ਅਤੇ ਜੇ ਤੂੰ ਆਖੇ ਤੈਨੂੰ ਮੈਂ ਜੰਨਤ 'ਚ ਲਾ ਦੇਵਾਂ ਅਤੇ ਵਲੀ ਤੇਰਾ ਫਲ ਖਾਣ ਗਿਆ ਜੰਨਤ ਹੀ ਨਹੀਂ ਗਿਆ ਔਲੀਆ ਤੇਰਾ ਆਪ ਤੇਰਾ ਫਲ ਖਾਣ ਸੁਭਾਨ ਅੱਲਾਹ ਹਾਏ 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 ਉਹਨੂੰ ਕਹੇ ਸਰਕਾਰ ਫਿਰ ਜੰਨਤ ਹੀ ਠੀਕ ਹੈ ਇਹਦਾ ਮਤਲਬ ਇਹ ਹੈ ਉਹ ਵੀ ਆਖਰਤ ਨੂੰ ਚੁਣ ਗਿਆ ਉਹਨੇ ਵੀ ਆਖਰਤ ਨੂੰ ਚੁਣਿਆ ਉਸ ਵਕਤ ਨੇ ਇਹ ਸਵਾਲ ਇਹ ਹੈ ਕਿ ਜੇ ਸਾਕਾ ਦੇ ਨਾਲ ਲੱਕੜੀਆਂ ਪਈਆਂ ਮੁਹੱਬਤ ਕਰਨ ਬੱਚਰ ਪਏ ਮੁਹੱਬਤ ਕਰਨ ਦਰਖਤ ਸਲਾਮੀਆਂ ਦੇਣ ਹੈਂ ਤੇ ਬੰਦੇ ਤੁਸੀਂ ਕੀ ਸੋਚਦੇ ਹੋ ਤੁਸੀਂ ਕਿਸ ਤਰ੍ਹਾਂ ਦੀ ਮੁਹੱਬਤ ਕਰਦੇ ਹੋ ਸਰਕਾਰ ਆਪ ਤੋਂ ਬਗੈਰ ਚਾਰੇ ਕੋਈ ਬਿਲਕੁਲ ਔਰ ਅਮਲਾਂ ਦੀ ਕੋਈ ਗਰੰਟੀ ਨਹੀਂ ਕਿ ਅਮਲ ਤੁਹਾਨੂੰ ਜੰਨਤ 'ਚ ਲੈ ਜਾਣਗੇ ਸਿਰਫ ਨਿਸਬਤ ਰਸੂਲ ਹੈ ਜਿਹੜੀ ਜੰਨਤ 'ਚ ਲੈ ਕੇ ਤੇ ਗੱਲ ਇਹ ਹੈ ਕਿ ਫਰਮਾਇਆ ਕਿ ਔਲੀਆ ਕਰਾਮ ਤੇਰਾ ਫਲ ਖਾਣ ਹਾਂਜੀ ਲੋਕਾਂ ਨੂੰ ਤੇ ਅੱਜ ਕੱਲ੍ਹ ਪਤਾ ਨਹੀਂ ਕਿ ਤਬਲੀਗ ਸ਼ੁਰੂ ਕੀਤੀ ਦੀ ਹੈ